ਸਲਾਮ ਅਲੈਕੁਮ ਭਾਈ ਜਾਨ, ਕੀ ਹਾਲ? ਠੀਕ ਹੋ? ਲੋ ਇੱਕ ਮੇਰੇ ਬੜੇ ਪਿਆਰੇ ਬੜੇ ਭਾਈ ਜਲਾਲਪੁਰ ਜੱਟੇ ਵਾਲੇ, ਉਹਨਾਂ ਵਾਸਤੇ ਮੂਵੀ ਬਣਾ ਰਿਹਾ ਮੀਆਂ ਨਜ਼ੀਰ ਵਾਲੇ। ਇਹ ਤੁਹਾਨੂੰ ਤਿੰਨ ਭਰਾਵਾਂ ਸਗਿਆਂ ਦਾ ਸ਼ੌਂਕ ਕਰਵਾਉਣ ਲੱਗਾ। ਉਹ ਤਿੰਨੇ ਪੱਠੇ ਨੇ, ਸਭ ਤੋਂ ਛੋਟੇ ਪੱਠੇ ਦੀ ਅੱਖ ਦਾ ਤੁਹਾਨੂੰ ਦਿਖਾ ਰਿਹਾ ਨੂਰ। ਦੇਖੋ ਨੂਰ ਦੇ ਨਾਲ ਸਫੇਦ ਜ਼ਮੀਨ ਦੇਖੋ, ਔਰ ਆਖਰਲਾ ਮੇਰਾ ਭਾਈ ਡੋਰਾ ਦੇਖੋ। ਉਹ ਦਸਵੀਂ ਹੁਣ ਇਹਨੇ ਪੂਰੀ ਕੀਤੀ ਅਲਹਮਦੁਲਿਲਾ। ਜਿਹੜੇ ਤੋਂ ਵੱਡੇ ਨੇ ਮੈਂ ਉਹਨਾਂ ਦਾ ਨਜ਼ਾਰਾ ਕਰਾਉਂਦਾ, ਇਨਸ਼ਾਅੱਲਾ ਮਜ਼ਾ ਆਏਗਾ ਇਨਸ਼ਾਅੱਲਾ। ਲੋ ਮੇਰਾ ਬਾਈ ਕੁੰਦੇ ਦਾ ਸ਼ੌਂਕ ਕਰ ਰਹੇ ਹੋ, ਬਗਲ ਦੇਖੋ ਕਿ ਮੇਰਾ ਬਾਈ ਜਾਣ, ਇਹਦੇ ਬਾਹਰ ਦੇ ਪਰਾਂ 'ਤੇ ਮੇਰਾ ਬਾਈ ਗੌਰ ਕਰੋ, ਠੀਕ ਹੈ ਜੀ। ਔਰ ਚਾਰ ਪਰਾਂ 'ਤੇ ਮੇਰਾ ਬਾਈ ਗੌਰ ਕਰਨ ਵਾਲੀ ਸਾਡੀ ਪਸੰਦੀ ਦੇ, ਨੌਵਾਂ ਦਸਵਾਂ ਆਪਣੀ ਜਗ੍ਹਾ 'ਤੇ ਬਹੁਤ ਅੱਛੇ ਹੈ ਜੀ। ਸਾਨੂੰ ਲੰਮੀ ਅਡਾਰ ਵਿੱਚ ਇਸ ਤੋਂ ਅੱਛਾ ਪਰ ਕੋਈ ਨਹੀਂ ਹੈ। ਦਸਵਾਂ ਅਸੀਂ ਪਸੰਦ ਹੀ ਇਹ ਕਰਦੇ ਹਾਂ ਲੰਮੀ ਅਡਾਰ ਵਿੱਚ। ਲੋ ਮੇਰਾ ਭਾਈ ਦੁੰਬ ਦਾ ਸ਼ੌਂਕ ਕਰੋ, ਦੁੰਬ ਦੀਆਂ ਚਿੜੀਆਂ ਦਾ ਮੇਰਾ ਭਾਈ ਪਰਾਂ 'ਤੇ ਗੌਰ ਕਰਨੀ, ਜਿਹਨਾਂ ਨੂੰ ਪਰੀਆਂ ਵੀ ਬੋਲਦੇ ਆ। ਇਨਸ਼ਾਅੱਲਾ ਇੱਥੋਂ ਤੱਕ ਪਰੀਆਂ ਲੈ ਕੇ ਜਾਏਗਾ, ਅੱਧ ਤੱਕ ਮੇਰੇ ਅੱਲਾ ਨੇ ਜਾਇਆ ਅਲਹਮਦੁਲਿਲਾ। ਦੁੰਬ ਦਾ ਸਾਇਜ਼ ਦੇਖਿਓ, ਇੱਕ ਮੁੱਠ ਮੇਰੀ ਦੁੰਬ ਆ ਮੇਰਾ ਭਾਈ ਜਾਨ। ਉਹ ਦੁੰਬ ਦੇਖੋ ਸੈਂਡਰ 'ਚ ਪੱਤਾ ਆ ਰਿਹਾ ਮੇਰਾ ਭਾਈ ਜਾਨ। ਮੇਰਾ ਭਾਈ ਪੰਜਿਆਂ ਦਾ ਸ਼ੌਂਕ ਕਰੋ, ਖੁਸ਼ਕ ਕੈਸੇ ਬਲੈਕ ਸ਼ਾਹ ਨਾਖੁਨ, ਔਰ ਇਹਨਾਂ ਦੀਆਂ ਮੈਂ ਉਂਗਲਾਂ 'ਤੇ ਦਿਖਾਉਂਦਾ, ਦੇਖ ਰਹੇ ਹੋ ਇੰਨੀ ਖੁਸ਼ਕੀ ਆ ਅਲਹਮਦੁਲਿਲਾ। ਇਹਦੀਆਂ ਪਰੀਆਂ 'ਤੇ ਗੌਰ ਕਰੋ ਮੇਰਾ ਭਾਈ ਜਾਨ, ਦੁੰਬ ਦੀਆਂ ਚਿੜੀਆਂ ਦੇਖੋ ਕੈਸੀਆਂ। ਲਓ ਜੀ ਇਹਦੇ ਦੂਸਰੇ ਭਰਾ ਦਾ ਸ਼ੌਂਕ ਕਰੋ ਅਲਹਮਦੁਲਿਲਾ। ਨੂਰ ਦੇਖੋ ਜੀ ਸਫੇਦ ਜ਼ਮੀਨ, ਟੈੜੀਆਂ ਤੋਂ ਵੀ ਜ਼ਿਆਦਾ ਸਫੇਦ, ਆਖਰਲਾ ਰਿੰਗ ਇੱਦਾਂ ਵੱਜਿਆ ਹੋਊਗਾ ਜਿੱਦਾਂ ਹੱਥ ਦੇ ਨਾਲ ਬੰਨਿਆ ਇਨਸ਼ਾਅੱਲਾ। ਇਹ ਅਲਹਮਦੁਲਿਲਾ ਮੇਰੇ ਅੱਲਾ ਦਾ ਆਸਾਨ ਆ, ਇਹ ਪਹਿਲੇ ਫਸਟ ਟਾਈਮ ਬਰੀਡ ਕਰ ਰਿਹਾ, ਉਹਨੂੰ ਇਨਸ਼ਾਅੱਲਾ ਅੱਜ ਉਹਨੂੰ ਵੀ ਜੋੜੇ ਲਾ ਦੂੰਗਾ। ਇਹ ਫਸਟ ਟਾਈਮ ਬੱਚੇ ਪਾ ਲੈਂਦੇ ਆ, ਜਿਹਦੇ ਮਾਸ਼ਾਅੱਲਾ 2-2.5 ਸਾਲੇ ਹੋਏ, ਇਨਸ਼ਾਅੱਲਾ ਇੱਕ ਨਜ਼ਾਰਾ ਕਰਾਉਣਗੇ। ਲਓ ਜੀ ਦੁੰਬ ਦਾ ਸ਼ੌਂਕ ਕਰ ਲਓ, ਮੈਂ ਹਮੇਸ਼ਾ ਕਹਿੰਦਾ ਹੁੰਦਾ ਅਲਹਮਦੁਲਿਲਾ ਅੱਛੇ ਜਾਨਵਰ ਦੀ ਕੁਆਲਿਟੀ ਹੁੰਦੀ, ਫੜਿਆ ਨਹੀਂ ਇਹਨਾਂ ਦੀਆਂ। ਆਹ ਦੇਖੋ ਅਲਹਮਦੁਲਿਲਾ ਅੱਧ ਤੋਂ ਟਪਾ ਗਿਆ, ਅਤੇ ਇਨਸ਼ਾਅੱਲਾ ਇਹ ਹੋਰ ਟਪਾਏਗਾ ਇਨਸ਼ਾਅੱਲਾ। ਭਾਜੀ ਪਰ ਕੁੰਦੇ ਦਾ ਸ਼ੌਂਕ ਕਰੋ ਮੇਰਾ ਭਾਈ ਜਾਨ, ਠੀਕ ਹੈ ਜੀ। ਇਹ ਮੇਰੇ ਅੱਲਾ ਦੀ ਹਿਕਮਤ ਅਲਹਮਦੁਲਿਲਾ, ਇਹਦੇ ਆਖਰਲੇ ਤਿੰਨ ਪਰਾਂ 'ਤੇ ਗੌਰ ਕਰ ਲਓ, ਠੀਕ ਹੈ ਜੀ। ਬਗਲ ਦੇਖੋ ਇਹਨਾਂ ਨੂੰ ਆ ਮੀਆਂ ਨਜ਼ੀਰ ਛੱਟੇ ਵਾਲੇ ਕਬੂਤਰ। ਲਓ ਜੀ ਸੁਰਖ ਪੰਜੇ, ਖੁੱਲ੍ਹੇ ਪੰਜੇ, ਨਾਖੁਨ ਦੇਖੋ, ਦੇਖੋ ਲੰਮੇ ਲੰਮੇ ਬਰੀਕ ਪੰਜੇ। ਮੇਰਾ ਭਾਈ ਪਰੀਆਂ 'ਤੇ ਗੌਰ ਕਰੋ ਅਲਹਮਦੁਲਿਲਾ, ਸ਼ੌਂਕ ਕਰੋ ਮੇਰਾ ਭਾਈ ਜਾਨ। ਲਓ ਭੈਣ ਤੀਸਰੇ ਪੱਠੇ ਦਾ ਸ਼ੌਂਕ ਕਰੋ ਅਲਹਮਦੁਲਿਲਾ। ਨੂਰ ਦੇਖੋ, ਨੂਰ ਦੇ ਨਾਲ ਸਫੇਦ ਜ਼ਮੀਨ ਦੇਖੋ, ਆਖਰਲਾ ਕੜਾ ਵਧਾ ਬੱਜਾ ਦੇਖੋ। ਇਹ ਆ ਮੀਆਂ ਨਜ਼ੀਰ ਛੱਟੇ ਵਾਲੇ, ਠੀਕ ਹੈ ਮੇਰਾ ਭਾਈ ਜਾਨ ਅਲਹਮਦੁਲਿਲਾ। ਅੱਲਾ ਤੇਰਾ ਕਰੋੜਾਂ ਦਫਾ ਸਾਨ ਅਲਹਮਦੁਲਿਲਾ। ਸ਼ੌਂਕ ਕਰੋ, ਠੀਕ ਹੈ ਜੀ। ਮਜ਼ੇ ਵਾਲੀ ਗੱਲ ਦੱਸਾਂ, ਅਸੀਂ ਇਹਨੂੰ ਕਮਾਲ ਕੁੰਦਾ ਕਹਿੰਦੇ, ਇਹ ਸਾਰਿਆਂ ਦਾ ਪਿਓ ਨਿਕਲਿਆ, ਦਸਵੀਂ ਦੀ ਵੱਡੀ ਆ। ਲੋਕ ਨਹੀਂ ਪਸੰਦ ਕਰਦੇ, ਉਹਨਾਂ ਦੀ ਮਿਹਰਬਾਨੀ ਆ, ਇਹਦੀ ਦਸਵੀਂ ਵੱਡੀ ਆ ਨੌਵੀਂ ਦੇ ਨਾਲੋਂ ਅਲਹਮਦੁਲਿਲਾ। ਇੱਧਰੋਂ ਇਹਦਾ ਬਗਲ ਦਾ ਪਰ ਵੱਡਾ ਆ ਮੇਰੇ ਕੋਲ, ਚਲੋ। ਲੋ ਮੇਰਾ ਭਾਈ ਦੁੰਬ ਦਾ ਸ਼ੌਂਕ ਕਰ ਲਓ, ਬਿਲਕੁਲ ਐਨ ਦੀ ਦਿਖਾਵਾਂ ਜਿੱਦਾਂ ਦਿਖਾਉਣ ਦਾ ਹੱਕ ਆ। ਲੋ ਮੇਰਾ ਭਾਈ ਜਾਨ ਪੰਜਿਆਂ ਦਾ ਸ਼ੌਂਕ ਕਰੋ, ਇਹਦੇ ਨਾਖੁਨ, ਇਹਦੀਆਂ
ਦੁੰਬ ਦੀਆਂ ਪਰੀਆਂ ਦਾ ਸ਼ੌਂਕ ਕਰੋ, ਦੁੰਬ ਤੱਕ ਖੜੇਗਾ ਮੇਰਾ ਅੱਲ੍ਹਾ ਨੇ ਚਾਹਿਆ, ਇਸ ਲੈਵਲ ਖਵਾਇਆ ਸੀ ਪਰੀਆਂ, ਮੈਂ ਦੁੰਬ ਤੱਕ ਖੜਾ ਅਤੇ ਮੈਂ ਇਨਸ਼ਾਅੱਲਾ ਇਹਨਾਂ ਤੋਂ ਦੁੰਬ ਤੱਕ ਪਰੀਆਂ ਖੜੂੰਗਾ ਹਮਦਲੀਲਾ। ਬਾਈ ਸ਼ੌਂਕ ਕਰੋ, ਠੀਕ ਹੈ ਮੇਰਾ ਬਾਈ ਜਾਨ। ਲਓ ਜੀ ਚੌਥੇ ਪੱਠੇ ਦਾ ਸ਼ੌਂਕ ਕਰੋ, ਸਭ ਤੋਂ ਛੋਟੇ ਦਾ ਹਮਦਲੀਲਾ। ਨੂਰ ਦੇਖੋ, ਨੂਰ ਦੇ ਨਾਲ ਰਿੰਗ ਦੇਖੋ, ਇਹ ਕੈਸੀ ਅੱਖ ਮੂਵ ਕਰ ਰਿਹਾ। ਛੱਟੇ ਵਾਲਿਆਂ 'ਚ ਸਭ ਤੋਂ ਕੀਮਤੀ ਕਲਰ ਫਿੱਕਾ, ਜਿਹ 'ਚ ਵੀ ਪਾਓਗੇ ਇਨਸ਼ਾਅੱਲਾ ਕਮਾਲ ਕਰ ਜਾਏਗਾ। ਸ਼ੌਂਕ ਕਰੋ ਜੀ, ਸਾਡਾ ਹਮਦਲੀਲਾ ਕਿਸੇ ਦੇ ਇੱਥੇ ਰੱਖ ਕੇ ਸ਼ੌਂਕ ਨਹੀਂ ਕਰਾਵਾਂ ਜੀ। ਖਾਸੀਅਤ ਆ ਮੇਰਾ ਭਾਈ, ਸਾਡੇ ਪੱਲੇ ਕੱਢ ਕੇ ਦੇਖਣ ਪੈਣ, ਇਹਦੇ 3 ਦੇ 3 ਬਰਾਬਰ ਆਏ ਨੇ, ਠੀਕ ਆ ਜੀ, 3 ਦੇ 3 ਬਰਾਬਰ ਪਰ ਆਏ ਨੇ, ਸਗਾ ਭਰਾ ਇਹਨਾਂ ਦਾ, ਨਾ ਮਾਂ ਦਾ ਫਰਕ ਨਾ ਪਿਓ ਦਾ ਫਰਕ, 6ਵਾਂ ਪਰ ਨਜ਼ਦੀਕ ਆਇਆ ਹਮਦਲੀਲਾ। ਲਓ ਮੇਰਾ ਭਾਈ ਦੁੰਬ ਦੀਆਂ ਚਿੜੀਆਂ ਦੀ ਗੌਰ ਕਰੋ, ਠੀਕ ਆ ਜੀ। ਲਓ ਜੀ ਪੰਜਿਆਂ ਦਾ ਸ਼ੌਂਕ ਕਰੋ, ਚਿੜੀਆਂ ਦਾ ਇਹਨਾਂ ਦੇ ਪਰੀਆਂ ਦਾ ਸ਼ੌਂਕ ਕਰੋ, ਦੁੰਬ ਦੀਆਂ ਦਾ ਹੈ ਮੇਰੇ ਅੱਲਾ ਦਾ ਹਮਦਲੀਲਾ। ਸ਼ੌਂਕ ਕਰੋ ਮੇਰਾ ਭਾਈ, ਸ਼ੌਂਕ ਕਰੋ ਜੀ। ਮੀਆਂ ਨਜ਼ੀਰ ਇਹਨਾਂ ਦੇ ਸੀਨੇ ਚੈੱਕ ਕਰਨੇ ਮੇਰਾ ਭਾਈ ਜਾਨ, ਇਹ ਪੱਠੇ ਨੇ ਜੀ ਹਮਦਲੀਲਾ। ਇਹਨਾਂ 'ਚ 2 ਬਰੀਡ ਲਈ ਲੱਗ ਚੁੱਕੇ ਨੇ, ਬਾਕੀ ਹਮਦਲੀਲਾ ਇਨਸ਼ਾਅੱਲਾ ਅੱਜ ਮੈਂ ਇਹਨਾਂ ਨੂੰ ਬਰੀਡ 'ਤੇ ਲਾ ਦੂੰਗਾ ਹਮਦਲੀਲਾ। ਇਹ ਮੇਰੇ ਅੱਲਾ ਦਾ ਸਾਨ ਆ, ਔਰ ਦੁਆ ਕਰਿਓ ਇਹਨਾਂ ਵਾਲੀ, ਅੱਲਾ ਪਾਕ ਇਹਨਾਂ ਨੂੰ ਬੁਰੀ ਨਿਗਾਹ ਤੋਂ, ਬੁਰੇ ਬੰਦਿਆਂ ਤੋਂ, ਹਰ ਚੀਜ਼ ਤੋਂ ਬਚਾ ਕੇ ਰੱਖੇ। ਇਹ ਹਮਦਲੀਲਾ ਮੀਆਂ ਨਜ਼ੀਰ ਛੱਟਿਆਂ ਵਾਲੇ, ਠੀਕ ਹੈ ਜੀ।